दबंग SHO करमजीत कौर ते रिश्वत लैण दे आरोप लगे ने। दस दिए कि कल अद्धी रात वारंट अफसर दे वलो थाने दे विच रेड की गई, जिसनू देख के महिला SHO फरार हो गई। दस दिए कि कल एक नौजवान अते उसकी एक साथी नू गिरफ्तार किया गया सी नशे दे मामले दे विच। ता उस नौजवान की माँ मिलन आई थाने दे विच, ता SHO अते पुलिस दे मुलाजमान ने उसनू बंधक बना लिया, रिश्वत की मंग की। ज्यों ही ये खबर वारंट अफसर तक पुजी तो उसने अद्धी रात नू रेड़ मारी, तो रेड़ नू देख के महिला SHO करमजीत कौर फरार हो गई। दस दिए कि उस नौजवान तो 253 ग्राम हैरोइन बरामद की गई सी, नाल उसके महिला दोस्त भी मौजूद सी। तो उस नौजवान की माँ अपने पुत नू थाने दे विच मिलन आई, तो पुलिस के मुलाजमान के वलों रिश्वत की मंग की गई, तो उसनू नाजायज हिरासत विच भी रख्या गया। तो कुल मिला के SHO करमजीत कौर ते रिश्वत लैण दे आरोप लगे ने। बठिंडा दे थाणा नईयां वाला दा ये पूरा मामला, थाने दे विच मां पुत नू जलील किया गया, पुत दे कपड़े उतारे गए, जिसनू नशे दे मामले दे विच गिरफ्तार किया गया सी। तो दस दिए कि महिला SHO जो सोशल मीडिया ते काफ़ी एक्टिव रहिंदे ने और इन्हां दीआं वीडियोज़ ने जिहड़ियां आए दिन सामने आउंदियां ने, किस तरीके दे नाल नशियां दे खिलाफ ये कार्रवाई विढ़दे ने बठिंडा जिले दे विच। तां हुण उस SHO ते ही रिश्वत लैण दे आरोप लगे ने, महिला नूं नाजायज़ हिरासत विच रखण दे भी इल्जाम लगे ने। तां वारंट अफसर की रेड हुई, तो रेड नूं देख के ये महिला SHO अते होर पुलिस दे मुलाजम मौके तो फरार हो गए। काफ़ी चर्चित है दबंग SHO करमजीत कौर, जो हुण सवालों के घेरे विच घिर चुके ने। इस मामले के बारे हाले तक उन्हां दी कोई सफाई नहीं आई। सुबह 7 बजे जो मैं आई ना, तो मैडम राजविंदर कौर मूहरे तुरी आई अगों थाने चो निकल के। राजविंदर कौर कौन है? राजविंदर कौर PhD। अच्छा। तो वो इतने लिया के मैं इधर बिठाता, कहते इधर बैठो साइड से, तो कहते भी जे मैं मैं बेटे मिलन आई हाँ तो मैं मेरे बेटे बिठा दियो, भी मैं रात की बीमार हाँ, मैं भी नहीं ठीक है। कहती बेटा तेरा, कहती दिखा देंगे कोई गल नहीं तेरे को किन्ने पैसे आ। मैं मेरे को 200 रुपये है जी। मैं घरों थोड़े पैसे लैके आई सी, मैं किराए वास्ते लैके आई सी मेरी मम्मी तो फड़ के। एक मैं टिकट लै ली, बाकी मेरे को पैसे से। कहती तुहाडे तो पैसे की मांग क्यों कर रहे सी? पैसे मांग ता कर रहे सी पैसे की, कि तुहाडा बेटा मैं फिर विखावांगी जे तो तुसीं मैनूं पैसे दो। तुहाडे बेटे ते तां मुकदमा इन्हां ने कल शाम नूं ही दर्ज कर दिता जी, ते फिर तुसीं पैसे क्यों दे रहे सी? तुहानूं पैसे बेटा नहीं विखा रहे सी, बेटा विखाउण दे पैसे मंग रहे सी तुहाडे। किन्ना पैसे की मांग कीती इन्हां ने? 10,000 रुपये। इह परचा किहड़े एक्ट दे अधीन होया सी, क्यों होया सी परचा जी? इह जी NDPS दा होया परचा। वापस कर दांगी, चलो थोड़ा भी कहिंदी सर जू, नाले थोड़ी हेल्प हो जूगी जी। ਉੱਥੇ ਪਾਸੇ ਸਾਈਡ ਤੇ ਲਿਜਾ ਕੇ ਮੈਨੂੰ ਕਹਿ ਦਿੱਤਾ। ਕਿੰਨਾ ਨੇ ਕਿਹਾ ਜੀ ਤੁਹਾਨੂੰ ਇਹ ਗੱਲ? ਕਰਮਜੀਤ ਕੌਰ ਨੇ SHO। ਹਾਂਜੀ ਠੀਕ ਹੈ ਜੀ। ਤੇ ਤੁਹਾਡੇ ਤੋਂ ਕਿੰਨੇ ਪੈਸੇ ਪਹਿਲਾਂ ਲਏ ਜੀ ਇਹਨਾਂ ਨੇ ਸ਼ੁਰੂਆਤ ਦੇ ਵਿੱਚ? ਸ਼ੁਰੂਆਤ ਦੇ ਵਿੱਚ ਜਦੋਂ ਪਹਿਲੇ ਦਿਨ ਮੈਂ ਰਾਤ ਨੂੰ ਲੱਭਦੀ ਰਹੀ ਬੇਟੇ ਨੂੰ ਲੱਭਿਆ ਨਹੀਂ ਗਾ, ਮੈਂ ਕਿਸੇ ਨਾਲ ਫੋਨ ਤੇ ਗੱਲ ਕੀਤੀ, ਮੈਂ ਕਿਹਾ ਬੇਟਾ ਨਹੀਂ ਲੱਭਦਾ ਪਿਆ, ਵੀ ਉੱਥੋਂ ਚੱਕ ਕੇ ਲੈ ਗਏ ਬੇਟੇ ਨੇ ਫੋਨ ਲਾਤਾ ਸੀ ਨਾ ਵੀ ਮੈਨੂੰ ਚੱਕ ਲਿਆ ਹੈਗਾ ਇੱਥੇ ਸੀਤਾ ਕੋਟਲਾ ਜੀ ਤੋਂ, ਅਤੇ ਮੰਮੀ ਤੁਸੀਂ ਆ ਜਾਓ। ਫਿਰ ਉਹਨਾਂ ਨੇ ਫੋਨ ਨਾਲ ਹੀ ਬੰਦ ਕਰਤਾ, ਬੰਦ ਕਰਕੇ ਉਹ ਕਿਤੇ ਲੈ ਗਏ। ਉਹ ਕਹਿੰਦੇ ਜੀ ਕਿਸੇ ਕੋਠੀ 'ਚ ਰੱਖੀ ਬੈਠੇ ਆ, ਉਹਨਾਂ ਮਿਲਾਉਣਾ ਨਹੀਂ, ਉਹ ਬਾਹਰ ਦੀ ਪੁਲਿਸ ਹੈ। ਮੈਂ ਕਿਹਾ ਵੀ ਇੱਕ ਵਾਰੀ ਮੈਨੂੰ ਮਿਲਾ ਦਿਓ। ਕਹਿੰਦੇ ਵੀ ਇੰਨੇ ਪੈਸੇ ਲੱਗਣਗੇ ਤਾਂ ਤੁਹਾਨੂੰ ਮਿਲਾ ਦੇਣੇ। ਮੈਂ ਕਿਹਾ ਇੰਨੇ ਨਹੀਂ ਹੈਗੇ, ਫਿਰ ਮੈਂ ਕਿਸੇ ਦੇ ਘਰੇ ਗਈ। ਤੁਹਾਡੇ ਬੇਟੇ ਦੇ ਨਾਲ ਇੱਕ ਜ਼ਿਕਰ ਆਉਂਦਾ ਜੀ, ਲੜਕੀ ਵੀ ਨੂੰ ਵੀ ਹਰਾਸ ਕੀਤਾ ਇਹਨਾਂ ਨੇ, ਉਹ ਲੜਕੀ ਕੌਣ ਹੈ? ਉਹਦੀ ਫਰੈਂਡ ਹੈ। ਨਾਮ ਕੀ ਹੈ ਜੀ ਉਹਦਾ? ਉਹਦਾ ਨਾਮ ਉਸਤਾਨ ਹੈ। ਅੱਛਾ। ਇਹ ਕਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰਦੇ ਹੋ? ਤੇ ਉਹਨੂੰ ਜਦੋਂ ਕੁੱਟਿਆ, ਉਹਨੂੰ ਕਹਿੰਦੇ ਵੀ ਤੂੰ ਇਹਦੀ ਅਜੇ ਦੀ ਮੰਮੀ ਦਾ ਨਾਂ ਲੈ ਦੇ, ਵੀ ਇਹਨੂੰ ਪੈਸਿਆਂ ਦਾ ਪਤਾ ਸੀਗਾ ਵੀ ਇਹਦੇ ਕੋਲ ਪੈਸੇ ਹੈਗੇ ਆ।
ਜਦੋਂ ਕਿ ਮੈਨੂੰ ਪਤਾ ਨਹੀਂ ਸੀ ਮੇਰੇ ਬੇਟੇ ਨੂੰ ਮੈਂ ਸੈਂਟਰ ਚੁਕਾਇਆ। ਸੈਂਟਰ ਕਿੰਨੀ ਵਾਰੀ ਚੁਕਾਇਆ ਇਹ ਸੈਂਟਰ ਵਾਲੇ ਸਾਰੇ ਦੱਸ ਦਿੰਦੇ ਜਿੱਥੇ ਜਿੱਥੇ ਮੈਂ ਚੁਕਾਉਂਦੀ ਰਹੀ ਹਾਂ ਸੈਂਟਰ 'ਚ, ਵੀ ਕਿੰਨੀ ਚਿਰ ਦੀ ਮੈਂ ਉਹਨੂੰ ਰੋਕ ਰਹੀ ਹਾਂ ਵੀ ਤੂੰ ਡਰੱਗ ਨਾ ਲੈ ਜੀ। ਅਤੇ ਉਹ ਸੈਂਟਰ ਵਾਲੇ ਗਵਾਹ ਹੈਗੇ ਇਸ ਗੱਲ ਦੇ। ਗੱਡੀਆਂ ਵੇਚ ਕੇ ਮੇਰੀਆਂ ਖਾ ਲਈਆਂ ਜਿਹੜਾ ਗੱਡੀਆਂ ਦਾ ਕੰਮ ਸੀ। 12 ਸਾਲ ਮੈਂ ਕੰਮ ਕੀਤਾ, 12 ਸਾਲਾਂ ਦੀ ਸਾਰੀ ਕਮਾਈ ਖਾ ਗਿਆ ਉਹ। ਹੁਣ ਮੇਰੀ ਬੇਟੀ ਦੇ ਵਿੱਚ ਪੈਸੇ ਸੀਗੇ, ਮੇਰੀ ਬੇਟੀ ਕੋਚ ਹੈ ਤੇ ਉਹਦੇ ਉਹ ਗਨ ਸ਼ੂਟਿੰਗ ਪੁਆਇੰਟ ਉਹਦੇ ਹੈਗੀ ਅਕੈਡਮੀ, ਉਹ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੀ, ਰਾਈਫਲ ਸ਼ੂਟਰ ਹੈ, ਛੋਟੀ ਪਿਸਟਲ ਸ਼ੂਟਰ ਹੈ ਜੀ। ਤੁਸੀਂ ਜਿਹੜਾ ਅੱਜ ਦੀ ਰੇਡ ਹੋਈ ਆਈ ਹਾਈ ਕੋਰਟ ਵੱਲੋਂ ਵਾਰੰਟ ਅਫਸਰ ਆਏ, ਹਾਂਜੀ, ਉਹਨਾਂ ਨੇ ਤੁਹਾਨੂੰ ਕੀ ਪੁੱਛਿਆ ਜੀ ਤੇ ਤੁਸੀਂ ਉਹਨਾਂ ਨੂੰ ਮਤਲਬ ਇਸ ਮਾਮਲੇ ਬਾਰੇ ਕਿਵੇਂ ਪਹੁੰਚ ਕੀਤੀ ਜੀ? ਇਸ ਮਾਮਲੇ ਬਾਰੇ ਮੈਂ ਆਪਦੇ ਘਰਦਿਆਂ ਨੂੰ ਭੇਜਿਆ, ਉੱਥੇ ਮੇਰੇ ਘਰਦੇ ਗਏ ਆ, ਮੇਰੀ ਸਿਸਟਰ ਇੱਥੇ ਮਿਲਣ ਆਈ ਸੀ, ਇਹਨੂੰ ਵੇਖ ਕੇ ਉਹਨਾਂ ਨੇ ਦਰਵਾਜ਼ਾ ਲਾ ਲਿਆ ਬਾਹਰੋਂ, ਜਦੋਂ ਡਾਂਗ ਲੈ ਕੇ ਗਏ ਅੰਦਰ ਕੁੱਟਣ ਵਾਸਤੇ ਬੇਟੇ ਨੂੰ, ਅਤੇ ਮੈਨੂੰ ਇੱਕ ਕਮਰੇ 'ਚ ਸਾਨੂੰ ਇਕੱਠਿਆ ਕਰਕੇ ਬੇਟੇ ਦੇ ਕੱਪੜੇ ਲਵਾ ਤੇ। ਬੇਟੇ ਨੇ ਕਿਹਾ ਵੀ ਸਾਨੂੰ ਵੀ ਐਂ ਜਲੀਲ ਨਾ ਕਰੋ ਤੁਸੀਂ, ਅਤੇ ਮੇਰੀ ਮੰਮੀ ਨੂੰ ਕੁਛ ਨਾ ਕਹੋ ਵੀ ਇਹਨੂੰ ਕੁਛ ਪਤਾ ਨਹੀਂ ਸੀ ਹੈਗਾ ਜੀ, ਅਤੇ ਤੁਸੀਂ ਇਹਨੂੰ ਐਂ ਨਾ ਮਾਰੋ, ਮੈਂ ਤੁਹਾਨੂੰ ਰੋਜ਼ ਕਹਿਣਾ ਵੀ ਉਹਨੂੰ ਕੁਛ ਪਤਾ ਨਹੀਂ ਹੈਗਾ। ਅੱਜ ਦੀ ਕਾਰਵਾਈ ਬਾਰੇ ਵਾਰੰਟ ਅਫਸਰ ਨੇ ਕੋਈ ਤੁਹਾਨੂੰ ਜਾਣਕਾਰੀ ਦਿੱਤੀ? ਇਹਦਾ ਨਾਮ ਲੈ ਮੁਸਕਾਨ, ਮੇਰੇ ਮੂਹਰੇ ਬੈਠੀ ਸੀ ਮੁਸਕਾਨ, ਡਰਦੀ ਨੇ ਕਹਿ ਤਾ ਵੀ ਆਮ ਮੰਮੀ ਨੂੰ ਪਤਾ। ਹੁਣ ਅੱਜ ਦੀ ਕਾਰਵਾਈ ਬਾਰੇ, ਵਾਰੰਟ ਅਫਸਰ ਤੁਹਾਨੂੰ ਦੱਸ ਕੇ ਗਏ ਵੀ ਕੀ ਕਾਰਵਾਈ ਕੀਤੀ ਗਈ ਹੈ? ਨਹੀਂ, ਮੈਨੂੰ ਅਜੇ ਕੁਛ ਪਤਾ ਨਹੀਂ ਹੈਗਾ, ਹੁਣੇ ਪਤਾ ਲੱਗੇਗਾ ਕੋਰਟ ਦੇ ਵਿੱਚ। ਠੀਕ ਹੈ ਜੀ, ਤੇ ਕੋਈ ਇੱਥੋਂ ਇਹ ਵੀ ਗੱਲ ਸਾਹਮਣੇ ਆਈ ਕੋਈ ਪੁਲਿਸ ਅਫਸਰ ਇੱਥੋਂ ਕੋਈ ਇੱਥੋਂ ਭੱਜੇ ਨੇ? ਇੱਥੋਂ ਜਿਹੜੇ ਭੱਜੇ ਆ ਉਹ ਮੈਡਮ ਭੱਜੀ ਰਾਜਵਿੰਦਰ, ਪੈਸੇ ਸੀ ਉਹਦੀ ਜੇਬ ਦੇ ਵਿੱਚ, ਤੇ ਪਹਿਲਾਂ ਤਾਂ ਮੈਨੂੰ ਬਾਹਾਂ ਤੋਂ ਫੜ ਕੇ ਬਾਹਰ ਲੈ ਆਈ, ਇੱਥੇ ਇੱਥੋਂ ਘੜੀਸ ਕੇ ਉੱਥੋਂ ਘੜੀਸ ਗਿਆ ਮੈਨੂੰ, ਜਦੋਂ ਉਹਨੇ ਗੱਡੀ ਵੇਖ ਲਈ ਜੱਜ ਸਾਹਿਬ ਦੀ, ਉਹਨੇ ਮੈਨੂੰ ਉੱਥੋਂ ਘੜੀਸ ਕੇ ਬਾਹਾਂ ਤੋਂ ਇੱਧਰ ਲੈ ਆਈ, ਕਹਿੰਦੀ ਮੈਂ ਤੈਨੂੰ ਛੱਡ ਕੇ ਆਉਣੀ ਆ ਘਰੇ। ਮੈਂ ਕਿਹਾ ਵੀ ਮੈਂ ਕਿਸੇ ਜੈਂਟਸ ਨਾਲ ਨਹੀਂ ਜਾਣਾ, ਇੱਥੇ ਕਾਰ ਖੜੀ ਸੀ, ਮੈਨੂੰ ਕਹਿੰਦੀ ਕਾਰ 'ਚ ਬਹਿ ਜਾ, ਮੈਂ ਕਿਹਾ ਨਹੀਂ ਮੈਂ ਉੱਥੇ ਕਾਰ 'ਤੇ ਨਹੀਂ ਜਾਣਾ, ਮੈਂ ਪੈਦਲ ਜਾਣਾ ਮਨਜ਼ੂਰ ਹੈ ਮੈਨੂੰ, ਮੈਂ ਕਾਰ 'ਚ ਨਹੀਂ ਬੈਠਣਾ। ਅਤੇ ਮੈਨੂੰ ਕਹਿੰਦੀ ਮੈਂ ਸਕੂਟਰੀ ਲਿਆਉਣੀ, ਭੱਜ ਕੇ ਸਕੂਟਰੀ ਲੈ ਆਈ ਅਤੇ ਸਕੂਟਰੀ ਦੇ ਪਿੱਛੇ ਬਿਠਾਉਣ ਲੱਗੀ ਮੈਨੂੰ। ਮੈਂ ਜਦੋਂ ਜੱਜ ਸਾਹਿਬ ਦੀ ਗੱਡੀ ਵੇਖੀ ਮੈਂ ਸੋਚਿਆ ਕਿਤੇ ਮੈਡਮ ਆ ਗਈ ਹੈ ਸੱਚੋ, ਮੈਂ ਕਿਹਾ ਚਲੋ ਮੈਨੂੰ ਫੋਨ ਲੈ ਲੈਂਦੇ। ਜਦੋਂ ਮੈਂ ਉਹਨਾਂ ਦੇ ਕਾਲਾ ਕੋਟ ਦੇਖਿਆ ਤਾਂ ਮੈਂ ਉਹਨਾਂ ਨੂੰ ਪਛਾਣ ਲਿੱਤਾ, ਅਤੇ ਇਹਨੇ ਜਦੋਂ ਮੈਡਮ ਨੇ ਦੇਖਿਆ ਵੀ ਜੱਜ ਸਾਹਿਬ ਆ ਗਏ, ਇੱਥੋਂ ਸਪੀਡ ਨਾਲ ਪਿੱਛੇ ਨੂੰ ਭੱਜੀ, ਇਹਦੀ ਜੇਬ 'ਚ ਪੈਸੇ ਦੀ ਜੇਬ ਦੇ ਉੱਤੇ ਹੱਥ ਰੱਖ ਕੇ ਭੱਜੀ। ਜਦੋਂ ਮੈਂ ਇਹਨੂੰ ਮੈਡਮ ਨੂੰ ਫੜਿਆ, ਮੈਂ ਕਿਹਾ ਮੈਡਮ ਦੀ ਗੱਲ ਸੁਣ ਕੇ ਜਾਓ, ਇੱਧਰ ਗੱਲ ਕਰਕੇ ਜਾਓ, ਤੁਸੀਂ ਆਓ ਇੱਧਰ, ਉਰੇ ਆਓ, ਹੁਣ ਤੁਸੀਂ ਕਿਉਂ ਭੱਜਦੇ ਹੋ? ਭੱਜ ਕੇ ਸਪੀਡ ਨਾਲ ਇੱਧਰ ਸਕੂਟਰੀ ਲੈ ਕੇ ਚਲੇ ਗਏ। ਸਾਰੇ ਜਿੰਨੇ ਵੀ ਹੈਗੇ ਸੀ ਜਿਹੜੇ ਧੱਕਾ ਕਰ ਰਹੇ ਸੀ ਉਹ ਸਾਰੇ ਨਿਕਲ ਗਏ, ਜਿਹੜੇ ਦੂਜੇ ਸੀ ਉਹ ਰਹਿ ਗਏ। ਤੇ ਹੁਣ ਅੰਦਰ ਕੌਣ ਕੌਣ ਹੈ ਤੁਹਾਡੇ ਤੋਂ? ਕਿਹਦੇ ਨਾਲ ਗੱਲਬਾਤ ਹੋਈ? ਰਾਜਵਿੰਦਰ ਤੋਂ ਇਲਾਵਾ ਜਾਂ ਕਿਹਦੇ ਨਾਲ ਹੋਈ? ਐਸਐਚਓ ਨਹੀਂ ਹੈਗੇ, ਉੱਥੇ ਗਏ ਹੋਏ ਆ। ਰਾਜਵਿੰਦਰ ਤੋਂ ਇਲਾਵਾ ਤੁਹਾਡੇ ਤੋਂ ਹੋਰ ਕਿਸੇ ਨੇ ਮੰਗ ਕੀਤੀ ਸੀਗੀ ਐਸਐਚਓ? ਤੁਸੀਂ ਮਤਲਬ ਐਸਐਚਓ ਮੈਡਮ ਤਾਂ ਸਿੱਧਾ ਹੀ ਕਹੀ ਜਾਂਦੇ ਸੀਗੇ ਵੀ ਡਰੱਗ ਮਨੀ ਦੇ ਵਿੱਚੋਂ ਬੀਬੀ ਜੇ ਤੈਨੂੰ ਪੈਸੇ ਸਾਨੂੰ ਲੋੜ ਪਈ ਨਾ ਤੇਰਾ ਅਸੀਂ ਦੇ ਦਿਆਂਗੇ ਤੈਨੂੰ। ਪਰ ਤੁਹਾਡੇ ਕੋਲ ਕਿਸੇ ਪ੍ਰਾਈਵੇਟ ਬੰਦੇ ਨੂੰ ਭੇਜਿਆ ਸੀ ਪੈਸੇ ਲੈਣ ਲਈ? ਪ੍ਰਾਈਵੇਟ ਬੰਦੇ ਨੂੰ ਭੇਜਿਆ ਨਹੀਂ ਸੀ, ਪ੍ਰਾਈਵੇਟ ਬੰਦਾ ਨਾਲ ਹੀ ਸੀ, ਇੱਥੇ ਹੀ ਸੀ, ਥਾਣੇ ਮੂਹਰੇ ਸੀਗਾ। ਠੀਕ ਹੈ, ਉਹ ਕਹਿੰਦਾ ਮੈਂ ਫੇਰ ਮਿਲਾਉਂਗਾ ਜਦੋਂ ਅੰਦਰ ਵੀ ਜਦੋਂ ਤੂੰ ਪੈਸੇ ਦੇ ਦੇਂਗੀ ਨਾ। ਉਹਨੇ ਆਪਣਾ ਕੋਈ ਨਾਮ ਦੱਸਿਆ ਤੁਹਾਨੂੰ? ਉਹਨੇ ਨਹੀਂ ਦੱਸਿਆ ਆਪਦਾ ਨਾਮ, ਉਹਨੇ ਨਹੀਂ ਦੱਸਿਆ, ਕਹਿੰਦਾ ਮੈਂ ਅੰਦਰ ਪੈਸੇ ਦੇ ਆਇਆ, ਚਲੋ ਤੁਹਾਨੂੰ ਮਿਲਾ ਦੇਣਾ। ਉਹਨੇ ਮੈਨੂੰ ਮਿਲਾਇਆ ਬੇਟੇ ਨੂੰ, ਬੇਟੇ ਨਾਲ ਮੈਂ ਗੱਲ ਕੀਤੀ, ਜਦੋਂ ਬੇਟੇ ਨਾਲ ਮੈਂ ਅੰਦਰ ਗੱਲ ਕੀਤੀ ਤੇ ਉਹਨਾਂ 5 ਮਿੰਟ ਮੈਨੂੰ ਜਾਂਦੇ ਵਕਤ ਹਾਈ ਕੋਰਟ ਦੇ ਵਾਰੰਟ ਅਫਸਰ ਤੁਹਾਨੂੰ ਕੀ ਭਰੋਸਾ ਦੇ ਕੇ ਗਏ ਨੇ? ਉਹ ਕਹਿੰਦੇ ਕੋਈ ਗੱਲ ਨਹੀਂ ਮੈਂ ਕਰ ਲੈਣੀ ਜਾ ਕੇ। ਠੀਕ ਹੈ ਜੀ, ਧੰਨਵਾਦ ਜੀ। ਤੇ ਹੁਣ ਬੇਟਾ ਅੰਦਰ ਹੀ ਹੈ? ਬੇਟਾ ਉੱਥੇ ਲੈ ਕੇ ਗਏ ਕੋਰਟ ਦੇ ਵਿੱਚ, ਉਹਨਾਂ ਦੇ ਘਰ ਪੇਸ਼ ਕਰਨਗੇ ਹੁਣ। ਮੈਡਮ ਇੱਥੇ ਆ ਗਏ ਸੀ ਕਿਉਂਕਿ ਤੇ ਉੱਥੇ ਉਹ ਬੇਟੇ ਨੂੰ ਹੁਣ ਜਾ ਕੇ ਪੇਸ਼ ਕਰਨਗੇ।